बिस्मिल्लाह रहमान रहीम। अस्सलाम वालेकुम, देख रहे हो तुसी अपना सुर्खियां चैनल ते मैं तुहाडा मेज़बान ईशान। भरावां ते रोजाना दी नवीं तो नवीं ते अच्छी तो अच्छी वीडियो लैके हाजर हो भी, तो उम्मीद करदा इंशाल्लाह भरावां नूं वीडियो पसंद आउंदी है। वीडियो नूं लाइक भी कर दिओ, वीडियो शेयर भी कर दिओ। सब तो पहला अपने चैनल नूं करना सबसक्राइब ते बैल आइकन का बटन जिहड़ा है जरूर दबा लैना, ताकि साडी आवण वाली नवी तो नवी वीडियो जी भरावान तक आसानी पहुंच सके। वीडियो जी बना लगी है मेरी इस तरह है, मोहम्मद बशीर की वीडियो अगे भी वीडियो भेजते पे हो। वीडियो का एड्रैस है जे के जिला गुजरात है, तहसील भी गुजरात है, पिंड जहाँ का धूलपुर के लोकेशन इन्हों की इस तरह है। किसी भी भरावना हो गुजरात तो जो रोड निकलता ना पुराना डिंगा रोड, उस रोड के उत्ते आना, अगर जो पहला स्टॉप इन्होंने पिंड का आता है, यही इन्हों की लोकेशन ने नंबर स्क्रीन पर ला जाना। किसी भी भरा दूरों आना हो लोकेशन जी ना बशीर को व्हाट्सएप से मंगा लेनी है, तो बाकी जी गलबात है डंगर की वो सारी असं बशीर ने करा दें, तो पूछ लाने किन्ने ने डंगर जोड़े उन्हें वीडियो के लाने ने डंगर वेख लेने ने। अगली गलबात जी जे जे भरा पसंद आवे नंबर जोड़ा स्क्रीन पर ला जाना है, राबता करके अपना सौदा जोड़ा जी पैदा कर लेना, तो वीडियो करने जी शुरू। लो जी बशीर साहब, अपना मुल जेड़ा है वो पक्का पिड्डा लाना है, अल्लाह पाक करम करेगा माल विक जाएगा, पक्का होएगा, करिए वीडियो शुरू। केड़ी लानी जे नंबर एक, लियाओ जी नंबर जेड़ी है ना जी, एक छोटी जेड़ी बशीर कहंदा ना झोटी की तसली जी है ना वो बिलाल ने करा सड़नी है, एक एक से जाके ते बाकी वेख लैनी है जी झोटी भरावान ने। इंशाल्लाह उम्मीद करना कि सारे भरावान माल मुल वो बशीर का पसंद आएगा। लो जी बशीर साहब नंबर एक झोटी गल सुनाओ जी, झोटी भरावान के सामने आ गई है, सुबह के लिया तो दूजे ने ठीक है, चार तो पांच दिन हो गए ने सोया सुबह लिया सो दूसरा अखा झोटी दियां दोवे इको जिहियां दे थण ते लिबास हाइट जिहड़ी है ना जी वह भरावान के सामने बच्चा किस मगर मगर ए कट्टी है दो हो गई ना ठीक हो गया। बशीर किन्ना कोई इस वे दुध या बोला जी तसली देनी है झोटी की दो लैनी है दुध की तसली होगी 9 किलो हड्डी जी ना एक पुठा जरा खड़ा भरावान के सामने झोटी नंबर जी ना जी एक। लो जी बशीर साहब बिस्मिल्लाह पढ़ो जी, झोटी किसी भरा नूं पसंद आवे किन्ने दी झोटी दे सकनी है नंबर जी है जी एक। बशीर दा अगला फैसला जेड़ा ना वो भरावां ने आप ही करना लिया जी, अगे खोलो जी नंबर जी है ना दो नंबर एक दी कट्टी केड़ी जी ऐही है ना सेंटर वाली जी कट्टी विखा सड़नी है बिलाल नाल ही। लो जी अगे आ गए जी नंबर जी है ना जी दो बशीर मैंने सुबह के लिया दूजे नहीं है ठीक हो गया है पहलन भी वे जी एक पहलन है ठीक है सुबह लिया सो जी दूसरा माज नंबर जी है ना दो बशीर किन्ने दिन हो गए ना माज नंबर तकरीबन महीने के दुआले ठीक है कोई दो दिन वध हो गए ने या दो दिन घट ने मगर केस बचा कट्टी सवेरे मगर ही कट्टी है इधर भी मगर जड़ा ना कट्टी है। बशीर किन्ना को दूध है असली झोटी को भाई साहब ना सारी झोटी चोली तो दूध 12 किलो बन जांदा वे ठीक है तीन थाने चो लेने ने दूध 10 किलो अगर सारी चो लेनी है ना तो दोवां टाइमां दा दूध जिहड़ा ना जी 12 किलो होवेगा। झोटी जिहड़ी है जी नंबर दो धुनी कोली लिबास थाण वह भरावान के सामने यही सुनना कट्टी मगर बिलाल कट्टी नाल ही जिहड़ा ना वहा सड़नी है नंबर दो दे। बशीर किसी भरा नूं पसंद आवे माज नंबर दो किन्ने दी माज दे सड़नी है
जिंदाबाद जी 2,55,55,000 नंबर दो जिस भरा पसंद आवे अगे लियो जी माई नंबर जी इन्हें जी 3 लो जी बशीर साहब अगे आगे जी माई नंबर जी 3 माई की गल सुनाओ जी माज सुबह के लिया भाई शान सुबह माई ने दूजा लाया वे ठीक है आज 7-8 दिन हो गए जी सोई नु 7-8 दिन हो गए ने सोए आ सुबह लिया सो दूसरा नंबर जी है जी 3 पहले भी दूजन दूसरी भी दूसरे ते तीसरी जड़ी माज है ना इदा भी सुवा जड़ा जी दूसरा मगर बशीर कट्टा सो के कट्टी है भाई शाह ने ते मगर कट्टा वे ठीक है आज 7-8 दिन हो गए ने सोई नु जेड़े भरा दा साडे घर दिल करे ना 16 किलो दूध अपना दोवे टाइम दा मिलदा 16 किलो जी सारी झोटी चो लेनी है ठीक है 8 किलो टाइम दा दूध करे ते लै जावे जे 8 किलो टाइम दा दूध ना करे ते बिल्कुल नहीं खाए जिंदाबाद जी 8 किलो दूध होवे ना इक टाइम दा ते झोटी लै के जाणी है 8 किलो दूध ना होवे ते झोटी नहीं लै के जाणी घर दी जड़ी किसे भरा ने साडे नाल फोन ते गल नहीं आ सकदा ते काटो जे असीं 14 किलो दी गारंटी देंगे सारी झोटी दी सारी कोले 14 किलो दे कोई भी ਲੈ ਜੇ ਨਾ ਇੱਥੇ ਡੇਰੇ ਤੇ ਟੂਰ ਆਵੇ ਕਿ ਦੁੱਧ ਦੀ ਤਸੱਲੀ ਹੋਵੇਗੀ 16 ਕਿਲੋ ਦੀ ਅਗਰ ਕੋਈ ਭਰਾ ਘਰ ਲੈ ਜੇ ਤੇ ਦੁੱਧ ਦੀ ਤਸੱਲੀ ਹੋਵੇਗੀ 14 ਕਿਲੋ ਦੀ ਨੰਬਰ ਜਿਹੜੀ ਹੈ ਜੀ 3 ਬਾਕੀ ਭਰਾ ਵੇਂਦੇ ਪੈਣੇ ਝੋਟੀ ਦਾ ਵਜੂਦ ਬੱਖੀ ਧੁੰਨੀ ਕੋੜੀ ਜੀ ਭਰਾਵਾਂ ਦੇ ਸਾਹਮਣੇ ਸਾਡੇ ਨਾਲ ਚੋਕੇ ਸਿਆਣੇ ਨੇ ਜਿਹੜੇ ਵੀਡੀਓ ਵੇਂਦੇ ਦੇਖੋ ਜੀ ਉਹ ਤੇ ਸਾਹਮਣੇ ਆ ਗਈ ਹੈ ਇੱਕ ਇੱਕ ਅੰਗ ਜਿਹੜਾ ਨਾ ਉਹ ਬਲਾਲ ਨੇ ਵਹਾ ਛੜਿਆ ਕਿੱਲੇ ਤੇ ਜਾਣ ਦਿਓ ਜੀ ਝੋਟੀ ਜਿਹੜਾ ਨੇ ਇੱਕ ਵਾਰੀ ਬਲਾਲ ਨੂੰ ਲਬਾਸ ਦੀ ਤੇ ਥਣਾ ਦੀ ਜਿਹੜਾ ਨਾ ਤਸੱਲੀ ਕਰਾਉਣ ਦੇ ਲੋ ਜੀ ਬਸ਼ੀਰ ਸਾਹਿਬ ਝੋਟੀ ਨੰਬਰ ਜਿਹੜੀ ਹੈ 3 ਕਿਸੇ ਭਰਾ ਨੂੰ ਪਸੰਦ ਆਵੇ ਦੁੱਧ 16 ਕਿਲੋ ਆ ਕੇ 2 ਟਾਈਮ 4 ਟਾਈਮ 6 ਟਾਈਮ ਆਪਣੀ ਤਸੱਲੀ ਕਰੇ ਕਿੰਨੇ ਦੀ ਝੋਟੀ ਦੇ ਸਕਦੇ ਨੇ ਭਾਈ ਸ਼ਾਨ ਕੋਈ ਲੰਮਾ ਮੋਲ ਨਹੀਂ ਜਿਹੜੇ ਭਰਾ ਨੂੰ ਝੋਟੀ ਪਸੰਦ ਆ ਜਾਵੇ 2,65,000 ਦੀ ਮਿਲੇ ਜ਼ਿੰਦਾਬਾਦ ਜੀ ਦੁੱਧ 16 ਕਿਲੋ ਮਗਰ ਕੱਟਾ 8ਵਾਂ ਦਿਨ ਨੇ ਜੇ ਸੋਏ ਆ ਮੁੱਲੇ ਦਾ ਜੇ 2,65,000 ਰੁਪਈਏ ਦੀ ਜਿਸ ਭਰਾ ਨੂੰ ਪਸੰਦ ਆਵੇ ਝੋਟੀ ਦੇ ਸਕਦੇ ਨੇ ਅੱਗੇ ਲਿਓ ਜੀ ਬੋਲੋ ਜੀ ਨੰਬਰ ਜਿਹੜੀ ਹੈ ਨਾ 4 ਬਸ਼ੀਰ ਪਹਿਲਣ ਆ ਗਈ ਹੈ ਨਾ ਪਹਿਲੇ 3 ਨੰਬਰਾਂ ਤੇ ਦੋਜਣਾ ਨੇ ਚੌਥੇ ਨੰਬਰ ਤੇ ਆ ਗਈ ਹੈ ਪਹਿਲਣ ਝੋਟੀ ਵੇਖ ਲੈਣੀ ਹੈ ਭਰਾਵਾਂ ਨੇ ਆਪਣੀ ਆਪਣੀ ਜਗ੍ਹਾ ਤੇ ਸਾਰੀਆਂ ਚੰਗੀਆਂ ਝੋਟੀ ਦੀਆਂ ਬਰੇਕੀਆਂ ਜਿਹੜੀਆਂ ਨਾ ਉਹ ਚੈੱਕ ਕਰ ਲੈਣੀਆਂ ਮੂੰਹ ਚੁੱਕੇ ਜੇ ਝੋਟੀ ਚੌਕੀ ਮੂੰਹ ਚੋ ਤਸੱਲੀ ਕਰਾ ਛੜੀ ਏ ਮੂੰਹ ਚੋ 4 ਦੰਦ ਬਾਕੀ ਭਰਾ ਵੇਂਦੇ ਪੈ ਨੇ ਧੁੰਨੀ ਕੋੜੀ ਵੱਖੀ ਵੱਖੀ ਮਹਾਤ ਦੇ ਤਿਆਂ ਵੱਖੀ ਝੋਟੀ ਦੀ ਲੁੱਟ ਜਾਂਦੀ ਤੇ ਧੁੰਨੀ ਲੱਭਿਆ ਨਹੀਂ ਲੱਭਣ ਨਹੀਂ ਲੱਭਦੀ ਅੱਲਾ ਦੇ ਹੁਕਮ ਨਾਲ ਉਹ ਸਾਹਮਣੇ ਹੈ ਗਿਆ ਉਹ ਮਾ ਸਾਡਾਂ ਤੋਂ ਤਸੱਲੀ ਜਿਹੜੀ ਹੈ ਨਾ ਉਹ ਬਲਾਲ ਨੇ ਕਰਾ ਛੜੀ ਹੈ ਬਸ਼ੀਰ ਕਿੰਨੇ ਕੁ ਦਿਨਾਂ ਦੀ ਝੋਟੀ ਸੋਈ ਹੈ ਭਾਈ ਸ਼ਾਨ ਤਕਰੀਬਨ ਇਹਨੂੰ ਮਹੀਨੇ ਤੋਂ 2-4 ਦਿਨ ਤੋਂ ਹੋ ਗਏ ਨੇ ਜਾਂ ਘੱਟ ਨੇ ਠੀਕ ਹੈ ਜੀ ਕੱਟੀ ਨੂੰ ਦੁੱਧ ਮਾਲਕਾਂ ਦਿੱਤਾ ਬੜੀ ਤਸੱਲੀ ਦਾ ਠੀਕ ਹੈ ਜੀ ਮਗਰ ਕੱਟੀ ਸੋ ਨਾ ਮਾਸ਼ਾਅੱਲਾ 2 ਹੋ ਗਈ ਹੈ ਨਾ ਮਗਰ ਇਹਦੇ ਕੱਟੀ ਹੈ ਜੀ ਵੰਗਾ ਲਾਂਦੇ ਹੋ ਸੋ ਭਾਈ ਸ਼ਾਨ ਕੋਈ ਵੰਗੇ ਦੀ ਲੋੜ ਨਹੀਂ ਲਾ ਲਈਏ ਤਾਂ ਵੀ ਠੀਕ ਹੈ ਨਾ ਲਾਵੀਏ ਤਾਂ ਹੀ ਕੋਈ ਇਸੇ ਤਰ੍ਹਾਂ ਥਾਪੜਾ ਮਾਰ ਕੇ ਥੱਲੇ ਬੈ ਰਹੇ ਵੀ ਤਾਂ ਵੀ ਕੋਈ ਉਸੇ ਤਰ੍ਹਾਂ ਉਸੇ ਟਾਈਮ ਮਿਲ ਪੈਣੀ ਹੱਲਣ ਨਹੀਂ ਲੱਗੀ ਯਾਰ ਕੋਈ ਜੋੜ ਛੋੜ ਦੀ ਲੋੜ ਨਹੀਂ ਕੋਈ ਕਿਸੇ ਕਿਸਮ ਦੀ ਲੋੜ ਨਹੀਂ ਇੱਥੇ ਥਾਪੜਾ ਮਾਰ ਕੇ ਥੱਲੇ ਬਹਿ ਜਾਣਾ ਕਿੰਨਾ ਕੁ ਦੁੱਧ ਹੈ ਬਸ਼ੀਰ ਆਸਾ ਝੋਟੀ ਕੋਲ ਭਾਈ ਸ਼ਾਹ ਨੇ ਝੋਟੀ ਕੋਲ ਦੁੱਧ 11 ਕਿਲੋ ਵੇ ਅਸੀਂ 10 ਕਿਲੋ ਦੀ ਗਾਰੰਟੀ ਦੇ ਆਂ ਠੀਕ ਹੈ ਦੁੱਧ 11 ਕਿਲੋ ਹੋਵੇਗਾ ਲੇਕਿਨ 10 ਕਿਲੋਆਂ ਦੀ ਤਸੱਲੀ ਹੋਵੇ 2 ਦਿਨ ਹੋ ਗਏ ਨੇ ਝੋਟੀ ਪਿੰਡੂ ਲਈਏ ਤੇ ਕਿਲਾ ਸ਼ਿਲਾ ਉਪਰਾਇਆ ਸੀ ਦਿਹਾੜੀ 2 ਜੜਾ ਨਾ ਜੋ ਸੈੱਟ ਹੋਣਾ ਝੋਟੀ ਕੋਲ ਮਾਲਕਾਂ ਦੇ ਘਰ ਜਿਹੜਾ ਦੁੱਧ ਸੀ ਨਾ ਉਹ 14 ਕਿਲੋ ਸੀ ਠੀਕ ਹੈ ਅਸਾਂ 2 ਟਾਈਮ ਸਾਰੀ ਝੋਟੀ ਚੋ ਕੇ ਨਾ ਜੀ ਲਈਏ ਅੱਗੇ ਫਿਰ ਆ ਕਿਲਾ ਸ਼ਿਲਾ ਉਪਰਾਉਣ ਨਾਲ ਆ ਝੋਟੀ ਉਰਾ ਪਰ ਹੋਈ ਅਸੀਂ 10 ਕਿਲੋ ਦੀ ਗਾਰੰਟੀ ਦੇਾਂਗੇ ਆ ਮਾਸ਼ਾਅੱਲਾ ਚੰਗੀ ਝੋਟੀ ਹੈ ਚੰਗੀ ਝੋਟੀ ਹੈ ਲੈਣੇ ਦੇਣੇ ਨਸੀਬ ਨੇ ਨਸਲ ਚੰਗੀ ਹੈ ਲਿਬਾਸ ਚੰਗਾ ਹੈ ਜੀ ਆਹ ਭਰਾ ਜਿਹੜੇ ਭਰਾ ਦੇ ਨਸੀਬ ਚ ਨੇ ਉਹਨੇ ਅੱਲਾ ਪਾਕ ਉਹਦੇ ਨਸੀਬ ਕਰੇ ਜੀ ਬਿਲਕੁਲ ਜਿਹਦੇ ਘੱਟ ਹੋ ਜਾਣੀ ਲੈਣ ਵਾਲਿਆਂ ਦੇ ਵੀ ਤੇ ਦੇਣ ਵਾਲੇ ਠੀਕ ਹੈ ਅੱਲਾ ਪਾਕ ਰੱਖੇ ਹੈ ਉਹਨਾਂ ਦੇ ਨਸੀਬ ਕਰੇ ਲੋ ਜੀ ਬਸ਼ੀਰ ਸਾਹਿਬ ਕਿਸੇ ਭਰਾ ਨੂੰ ਪਸੰਦ ਆਵੇ ਨਾ ਝੋਟੀ ਕਿੰਨੇ ਦੀ ਦੇ ਸਕਦੇ ਭਾਈ ਸ਼ਾਨ ਨਾ ਝੋਟੀ ਦਾ 3.5 ਤੇ ਨਾ 3.25 ਤੇ ਨਾ 3 ਜੀ ਜਿਹੜੇ ਭਰਾ ਨੂੰ ਝੋਟੀ ਮੇਰੀ ਚੰਗੀ ਚੰਗੀ ਖੁੱਪੀ ਨਾ ਉਹਨੂੰ 2,65,000 ਦੀ ਝੋਟੀ ਦੇ ਜਿੰਦਾਬਾਦ ਜੀ 2,60,65,000 ਰੁਪਏ ਦੀ ਦੇ ਸਕਣੀ ਹੈ ਬਲਾਲ ਇੱਕ ਵਾਰੀ ਇੱਥੇ ਜਿਹੜਾ ਨਾ ਝੋਟੀ ਵਹਾ ਸਕਣੀ ਹੈ ਮਗਰ ਇਹਦੇ ਜਿਹੜਾ ਨਾ ਜੀ ਕੱਟੀ ਹੈ ਮੁੱਲ 2,60,65,000
प्यार मोहब्बत जेड़ा ना जी जरूर होवेगा, आए की कदर जेड़ी है ना वो जरूर होवेगी। अगे लो जी माए नंबर जेड़ी है ना पांच है, बशीर माज आ गई है, गबन है ना जी भाई शान गबन है, ठीक है। दूजा सुवा झोटी ने लाना है, दूजा ने माशाल्लाह पशम जेड़ी है झोटी दे पूरे जिस्म ते माशाल्लाह। बशीर ये किन्ने को दिन लंदी झोटी भाई शान मालकन ते उने मालकन जेड़ी गारंटी है ना ना सा साडी मा झोटी दे दिहाड़े 15 तारीख पूरे होने ने, ठीक है। उन दिहाड़ी झोटी लाए पए ये जी दिहाड़े झोटी ने लै जाने ने, क्योंकि झोटी आइए बशीर किसी पास लिखी नहीं है, हुण लाए पई है। झोटी नंबर पंज ते गबन ਪਾਈ ਸ਼ਾਨ ਅੱਗੇ ਉਹ ਗੱਲ ਇਹਨਾਂ 3.5 ਤੇ ਨਾ 3.25 ਤੇ ਨਾ 3, ਠੀਕ ਹੈ। ਜਿਹੜੇ ਭਰਾ ਨੂੰ ਚੰਗੀ ਝੋਟੀ ਪਸੰਦ ਆਈ ਨਾ ਇਸ ਵੀਡੀਓ ਦੇ ਵਿੱਚ ਜੀ, ਉਸ ਉਹਨੂੰ 2,55,000 ਦੀ ਝੋਟੀ ਜ਼ਿੰਦਾਬਾਦ ਜੀ, 2,50,000 ਤੇ 5 55,000 ਰੁਪਏ ਦੀ ਜਿਸ ਭਰਾ ਨੂੰ ਚੰਗੀ ਲੱਗੇ ਝੋਟੀ ਨੰਬਰ 5 ਜਿਹੜੀ ਹੈ ਨਾ ਦੇ ਸੜਨੀ ਹੈ। ਲੋ ਜੀ 5 ਹੋ ਗਈਆਂ ਨੇ, ਕਿ ਲਿਆਓ ਜੀ ਨੰਬਰ ਜਿਹੜੀ ਹੈ ਨਾ 6 ਤੇ ਨੰਬਰ 7 ਫਰਮੈਸ਼ੀ ਹੈ ਨਾ, ਦੋਵੇਂ ਨੰਬਰ 6 ਦੇ ਵੀ ਫਰਮੈਸ਼ੀ ਹੈ ਤੇ ਨੰਬਰ 7 ਤੇ ਵੀ ਜਿਹੜਾ ਨਾ ਫਰਮੈਸ਼ੀ ਮੱਝਾਂ ਨੇ, ਕਿਉਂਕਿ ਖੰਘਣਾ ਦੀ ਪਛੜਾਂ ਦੀ ਜਿਹੜਾ ਨਾ ਫਰਮੈਸ਼ ਹੁੰਦੀ ਹੈ। ਲੋ ਜੀ ਵਿਸ਼ੇਸ਼ ਸਾਹਿਬ ਨੰਬਰ ਜਿਹੜੀ ਹੈ ਨਾ 6 ਮੱਝ ਖੰਘੜ, ਗੱਲ ਸੁਣਾਓ ਜੀ ਮੱਝ ਦੀ ਬੱਚਾ ਸੁ ਬੱਚਾ ਕੋ ਨਹੀਂ, ਬੱਚਾ ਐਸੀ ਸਾਡੇ ਘਰ ਆ ਕੇ ਮਰਿਆ ਸੁ, ਉਹਦੇ ਨਾਲ ਗੋਡਿਆਂ 'ਚ ਕੋ ਪਾਣੀ ਛਾਣੀ ਪੈ ਗਿਆ, ਠੀਕ ਹੈ। ਲਾਲ ਕਰਾ ਛੱਡੇ, ਇਹ ਸਟੂਡੈਂਟ ਹੈ ਨਾ, ਸਟੂਡੈਂਟ ਪਹਾੜੇ ਤੇ ਮਿਲਦੀ ਏ ਜੀ, ਦੋਵੇਂ ਟਾਈਮ ਥਾਪੜਾ ਮਾਰੋ ਥੱਲੇ ਬੈਰੋ, ਵੰਗਾ ਲਾਓ ਠੀਕ ਹੈ, ਨਾ ਲਾਓ ਤਾਂ ਵੀ ਕੋ ਨਹੀਂ, ਹੱਲਣ ਨਹੀਂ ਲੱਗੀ, ਹੱਲਣ ਨਹੀਂ ਲੱਗੀ। ਤ੍ਰੀਜਾ ਸੁਆ ਮਾਈ ਨੇ ਲਾਇਆ ਵੇ ਜੀ, ਠੀਕ ਹੈ ਨਾ। ਅੱਗੂ ਮਾਲਕਾਂ ਨੇ ਆਖਿਆ, ਉਹਨੇ ਆਖਿਆ ਆਈ ਤਕਰੀਬਨ ਕੋ 15-20 ਦਿਨ ਹੋ ਗਏ ਨੇ ਮਾਈ ਨੂੰ ਬੀਤ ਰਾ ਛੱਡਿਆ ਡਾਕਟਰ, ਠੀਕ ਹੈ ਠੀਕ ਹੈ। ਰਵੇ ਨਾ ਰਵੇ ਉਹ ਮਾਲਕਾਂ ਦੇ ਨਸੀਬ, ਖਾਲੀ ਕਰਕੇ ਦੇ, ਖਾਲੀ ਕਰਕੇ ਦੇਣੀ, ਠੀਕ ਹੈ। ਦੁੱਧ ਕਿੰਨਾ ਕੋਈ ਆਤਾ ਮੈਂ ਭਾਈ ਜਾਨ ਜੋ ਮਾਈ ਕੋ 12 ਕਿਲੋ ਵੇ, ਅਸੀਂ 11 ਕਿਲੋ ਦੀ ਗਾਰੰਟੀ ਦੇਵਾਂਗੇ, ਸਾਰੀ ਮਾਂ ਜੀ ਆਪਣੀ ਥਾਲੀ ਨਾਲ ਚੋ ਲੈਣੀ, ਸਾਰੀ ਮਾਂ ਚੋ ਲੈਣੀ ਹੈ, ਦੁੱਧ 12 ਲੇਕਰ ਨੇ 11 ਦੀ ਤਸੱਲੀ ਥਾਲੀ ਦੇਵਾਂਗੇ। ਪਹਾੜੇ ਲੱਗੀ ਹੈ, ਵੰਡਾ ਵੰਡਾ ਚੋਕਰ ਛੱਡ ਕੇ ਥਾਪੜਾ ਮਾਰ ਕੇ ਥੱਲੇ ਬਹਿ ਜਾਣਾ ਤੇ ਮਾਂ ਜੀ ਪਸੰਦ ਜੇ ਕਿਸੇ ਭਰਾ ਨੂੰ ਪਸੰਦ ਆਵੇ ਬਸ਼ੀਰ ਨੰਬਰ ਜਿਹੜੀ ਹੈ 6 ਮਾਂ ਜੀ ਫਰਮੈਸ਼ੀ ਭਾਈ ਸ਼ਾਨ ਨਾ ਮਾਂ ਜੀ ਦਾ 2.5 ਤੇ 9.2 ਜਿਹੜੇ ਭਰਾ ਨੂੰ ਮਾਂ ਜੀ ਚੰਗੀ ਪਸੰਦ ਆਏ ਨਾ 1.85 ਦੀ ਮਾਂ ਜੀ ਜ਼ਿੰਦਾਬਾਦ ਜੀ। 1,80,000 ਤੇ 5,85,000 ਦੁੱਧ 11 ਕਿਲੋ ਜੀ। ਅੱਗੇ ਲਿਆਓ ਜੀ ਨੰਬਰ ਜਿਹੜੀ ਹੈ ਨਾ ਜੀ ਮੱਝ 7 ਤੇ ਅੱਜ ਦੀ ਵੀਡੀਓ ਦੀ ਆਖਰੀ ਮੱਝ ਜਿਹੜੀ ਹੈ ਨਾ, ਇਹਦੇ ਤੋਂ ਬਾਅਦ 1 ਜਿਹੜੀ ਹੈ ਜੀ ਗਾਂ ਹੈ, ਟੋਟਲ 8 ਡੰਗਰ ਜਿਹੜੇ ਨੇ ਲੱਗਣੇ ਨੇ। ਲਓ ਜੀ ਬਸ਼ੀਰ ਆ ਗਈ ਜੀ ਮੱਝ ਜਿਹੜੀ ਹੈ ਨਾ ਬੋਲੀ ਬਿੱਲੀ ਭਰਾਵਾਂ ਦੇ ਸਾਹਮਣੇ। ਭਾਈ ਸ਼ਾਨ ਇਹ ਪਿਛਲੀ ਤੋਂ ਪਿਛਲੀ ਵੀਡੀਓ ਜਦੋਂ ਬਣਾਈ ਸਾ ਜੀ, ਉਸ ਵੀਡੀਓ 'ਚ ਮੱਝ ਲੱਗੀ ਹੈ, ਠੀਕ ਹੈ ਭਾਈ। ਇਹ ਮੰਡੀ ਬਾਵਲ ਦੀ ਉਹਦਾ ਨਾਂ ਨਹੀਂ ਲੈਣਾ, ਕਿਉਂ ਸੋ ਜ਼ਬਾਨ ਕਰ ਲੈਣੀ ਫਿਰ ਬੰਦਾ ਪਾਬੰਦ ਹੋ ਜਾਂਦਾ। ਸਾਡੇ ਘਰ ਜਿਹੜੇ ਭਰਾ ਦੇ ਦਿਲ ਕਰੇ 7 ਕਿਲੋ ਦੁੱਧ ਜਿਹੜਾ ਨਾ ਦੋਵੇਂ ਟਾਈਮ, ਠੀਕ ਹੈ, ਉਹ ਆਪਣਾ ਪੂਰਾ ਕਰ ਲਵੇ ਦੋਵਾਂ ਟਾਈਮਾਂ ਦਾ, ਪਹਾੜੇ ਮਿਲਦੀ ਹੈ ਦੋਵੇਂ ਟਾਈਮ, ਬੱਚਾ ਕੋਨੀ ਨੇ ਬੱਚਾ ਕੋਨੀ ਦੇ ਮਗਰ, ਠੀਕ ਹੈ। ਉਹਦੇ ਨਾਲ ਦੁੱਧ ਭਾਈ ਸ਼ਾਨ ਹੈ ਜਿਹੜਾ ਨਾ 6 ਕਿਲੋ ਦੀ ਅਸੀਂ ਗਾਰੰਟੀ ਦਿਆਂ, ਠੀਕ ਹੈ ਠੀਕ ਹੈ। ਉਸ ਭਰਾ ਨਾਲ ਝੋਟੀ ਮੈਂ ਪਸੰਦ ਫਾਈਨਲ ਹੋਈ ਸੀ 1,45,000, 1,45,000 45,000 ਮੁੱਲ ਕਿੰਨਾ ਲਾਇਆ ਜੀ? 1.5 ਲੱਖ ਮੁੱਲ ਲਾਇਆ, 1,45,000 ਦਾ ਫਾਈਨਲ ਹੋਈ। ਅਗਰ ਹੁਣ ਵੀ ਜਿਹੜੇ ਭਰਾ ਨੂੰ ਝੋਟੀ ਮੈਂ ਮੇਰੀ ਪਸੰਦ ਆ 1,45,000, 1,45,000 ਰੁਪਏ ਦੀ ਮੈਂ ਦੇ ਸਕਦੀ ਹਾਂ। ਨੰਬਰ ਜਿਹੜੀ ਹੈ ਨਾ ਜੀ 7, ਦੁੱਧ ਦੀ ਤਸੱਲੀ ਹੈ 6 ਕਿਲੋ ਪਹਾੜੇ ਲੱਗੀ ਜੀ, ਗਾਰੰਟੀ ਦਿਆਂਗੇ। ਅਗਰ 2 ਮਹੀਨੇ ਹੋ ਗਏ ਨੇ ਸਾਡੇ ਕੋਲ ਡਾਕਟਰ, 3 ਮਹੀਨੇ ਤੋਂ ਤੁਹਾਨੂੰ ਡੰਗਰ ਚੈੱਕ ਕਰਦਾ, 2 ਮਹੀਨਿਆਂ ਦਾ ਡੰਗਰ ਚੈੱਕ ਨਹੀਂ ਕਰਦਾ, ਤਕਰੀਬਨ 2 ਮਹੀਨੇ ਹੋ ਗਏ ਨੇ ਮੱਝ ਬਣੀ ਨੂੰ, ਠੀਕ ਹੈ ਜੀ। ਅਸਾਂ ਪਛੜ ਕਰਕੇ ਦੇਣੀ ਜੇ ਨਿਕਲ ਆਵੇ ਉਹਨਾਂ ਦੇ ਨਸੀਬ, ਨਾ ਨਿਕਲੇ ਉਹਨਾਂ ਦੇ ਨਸੀਬ ਜ਼ਿੰਦਾਬਾਦ ਜੇ ਹੁੰਦੇ ਨਾ ਚੈੱਕ, ਫਿਰ ਤੇ ਗਾਰੰਟੀ ਕਰਕੇ ਦੇਣੀ ਸੀ ਨਾ ਜੀ, ਬਿਲਕੁਲ। ਹੁਣ ਇਹਦੀ ਇਹ ਹੀ ਹੈ ਕਿ ਨਿਕਲ ਆਵੇ ਤੇ ਅਗਲੇ ਦੀ ਕਿਸਮਤ, ਨਾ ਨਿਕਲੇ ਤਾਂ ਵੀ ਅਗਲੇ ਦਿਨ ਜੀ, ਬਿਲਕੁਲ। ਹਾਲੀ ਕਰਕੇ ਦੇਣੀ ਹੈ, ਲਿਆਓ ਜੀ ਅੱਗੇ ਖੋਲੋ ਜੀ ਨੰਬਰ ਜਿਹੜੀ ਹੈ ਨਾ 8, ਅੱਜ ਦੀ ਵੀਡੀਓ ਦੀ ਆਖਰੀ ਜਿਹੜਾ ਨਾ ਜੀ 1 ਗਾਂ, ਬਸ਼ੀਰ ਗੱਬਣ ਹੈ ਜਾਂ ਸੂਈ ਹੈ? ਭਾਈ ਸ਼ਾਨ ਅਦੂ ਤਾਈਆਂ ਤੋਂ ਵੀ ਨਹੀਂ ਗਾਂ ਸੂਈ ਹੈ ਬੱਚੀ ਮਗਰ, ਠੀਕ ਹੈ, ਮਗਰ ਇਹਦੇ ਬੱਚੀ ਹੈ। ਸੂਆ ਕੇ ਲਿਆ ਸੋ ਤ੍ਰੀਜਾ ਸੂਆ ਮਾਲਕਾਂ ਤੇ ਦੂਜਾ ਹੁੰਦੇ ਸਾਂ, ਬਾਕੀ ਸਿੰਘਾਂ ਦੀ ਮਾਈ ਗਾਂ ਜਿਹੜੀ ਨਾ ਤ੍ਰੀਜਣ ਲੱਗਦੀ ਹੈ। ਇਹ ਤੁਹਾਡਾ ਤਜਰਬਾ ਕਹਿੰਦਾ ਤੀਸਰਾ, ਤੇ ਤੀਸਰਾ ਹੀ ਕਰਕੇ ਦੇਣੀ,
बिलाल एक बार बछी भी जी ना ही तकासन नहीं है। लो जी बशीर किसी भरा नु पसंद आवे आखरी जी गां नंबर जी अठ कि दे सकने एक लख सत्तर पचहत्तर हजार रुपये की दे सकनी है जिस भरा नु पसंद आवे। लो जी बशीर यह ने ना अठ डंगर जिन्हों का मुल लाना बिलाल एक बार झोटी जी है ना फिर तका सकनी है। नंबर बोलो हाँ जी अपना जो स्क्रीन से लाना जी 0347-16-253 दूसरा बोलो 0347-16-253 जी अपना सौदा जी फाइनल कर लेना। बाकी वीडियो लगे जी खत्म कर नंबर एक बार मेरा भी नोट कर लो 0348-8747-796। उम्मीद करना कि इंशाल्लाह भरावां नूं वीडियो पसंद आवेगी। वीडियो नूं लाइक भी करो ते वीडियो नूं शेयर भी करो ते इसे वीडियो दे नाल दिओ इजाजत इंशाल्लाह अगली वीडियो दे नाल फेर हाजर होवांगे। नारा मारना जी पाकिस्तान जिंदाबाद।